ਤੁਹਾਨੂੰ ਮੈਂ ਦੱਸ ਦਿੰਦਾ ਕਿ ਜਦੋਂ ਮੈਂ ਇੰਡੀਅਨ ਆਰਮੀ ਵਿੱਚ ਸੀ ਨਾ, 6 ਮਹੀਨੇ ਦਾ ਮੈਂ ਕੈਂਪ ਜੁਆਇਨ ਕੀਤਾ ਸੀ। ਉੱਥੇ ਮਤਲਬ ਅਸੀਂ ਸੱਪ ਵੀ ਖਾਂਦੇ ਰਹੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਅਤੇ ਅੱਜ ਅਸੀਂ ਚੱਲੇ ਹਾਂ ਗੋਰੇ ਨੂੰ ਮੱਥਾ ਟਿਕਾਉਣ ਗੁਰਦੁਆਰੇ, ਕਿਉਂਕਿ ਉਹਦੇ ਮਨ ਦੀ ਇੱਛਾ ਸੀ ਅਸੀਂ ਗੁਰਦੁਆਰੇ ਜਾਣਾ, ਅਤੇ ਉਦੋਂ ਅਸੀਂ ਚੱਲੇ ਹਾਂ ਮੱਥਾ ਟਿਕਾਉਣ। ਅਤੇ ਡੈਡੀ ਹੁਣੀ ਤਾਂ ਕਿਤੇ ਹੋਰ ਚੱਲੇ, ਮੈਂ ਚੱਲਿਆ ਗੋਰੇ ਘਰ, ਠੀਕ ਹੈ, ਅਤੇ ਟਿਕਾ ਲਏ ਹੋਣੇ ਆ। ਚਲੋ ਚੱਲਦੇ, ਭੱਜਿਆ ਭੱਜਿਆ ਗੋਰੇ ਭੱਜਿਆ। गाय साहब वेखो, तोता मैनू नहीं पता बोलता कि नहीं। तो मिठू, ओ मिठू, मिठू नहीं, मैं क्या बोलता पर बोलता नहीं हाँ, पता नहीं की देखता पाया। गाय साहब इतने गुरुद्वारा साहब मत्था जिथे गोरन टिकाउणा है गोरा, तो बैठा है। ओ देखो ठीक है, हुण इहनूं लंगर छकाउण जाना वा, तो बाबा जी गए हुए इहदे लई लंगर लैन ते प्रशादे लैन। तो इधर देखो किन्नियां वक्तां यार, इदा ना स्कूले जो पढ़ते होंगे ना उत्थे भी बहुत होंदिया ही, ये किदां लाइन में जांदियां, मैं डिसिप्लिन में है ना। बड़े जानवर है इत्थे गाइस, देखो मैं तुहानूं दिखाउणा, वक्तां देख लिया, तोता भी देख लिया आपां, ठीक है। तो हुण आपां, मैं तुहानूं दिखाऊंगा घोड़े, आ देखो। ओ माय गॉड, घोड़े देखो, मैं जा नहीं सकता घोड़े दे, कहते जो पिछे पिछों की घोड़े दे कदे नहीं निकलना चाहिए, जो पिछों निकल गए ना ये लत्त मारदा बैक नूं। पहले साढ़े को भी होंदे सी घोड़े रखे, अं 6-7 रखे सीगे, तो लत्त बहुत मारदे पिछों की, उदो मैं बहुत छोटा हुंदा सी। आ देखो एक घोड़ा, दो तीजा, वह बैठा। घोड़े बहुत घट बहिंदे आ, कहिंदे आ कि इहो जानवर ही आ जिहड़ा कि खड़े खड़े ही सौंदा वा, रैसट भी खड़े खड़े करदा। गाइस देखो 12 सिंगा, 12 इहदे सिंग ते उह लहू जिहा नहीं लगदा, अच्छा जां इहदे नाल रगड़ रगड़ के, है ना, हो सकदा हाँ। हाथ हथ लाइए, लो गाइस देख लो 12 सिंगा है, मैं कभी नहीं देखा, अज देख लग रहा है। टीवी तो कई बार वेख्या जंगलों जुंगलों, तो इधर देखो किन्ना वड्डा, मतलब इधर हुण सारे पशु ना जिन्ने भी आ सारा फुल ही रहिंदा, कहिंदे चराउण लगाए हुए चराउण। ओ घोड़े भी जांदे आ, वाह, इत्थे सारे सेवादार ही सेवा करदे आ, वाह। आ पता नहीं की है ये, नील गाय नहीं, गाइस आ देखो इधर पूरा मतलब होंगे पशु बन्ने होंगे, ठीक है, खाना पीना खा के फिर इधर खुले छड़ देंगे, वाह यार कितना वधिया लगता, ठीक है। इतने पता की आ, परियां भी आ, परियां कहिंदे आ बकरियां, ठीक है, तो होर कहिंदे सूर भी हैगे आ, सहे भी हैगे आ, सहे मतलब खरगोश। आ देखो वाह, खुड्डा बहुत ही कढ़ते है ना, इत बकरियां होंदिया, होर बाबे की होंगे बकरियां, सूर भी, अच्छा बतकां, जानवर तो सारे मैं लगता लगभग इतने ही होंगे, तो वैसे आ है ना कारां कूरां। चलो गाइस अं आ गए घर, गुरुद्वारा साहब तो घर आ गए, गोरे नूं मत्था टिका लिया है, ठीक है। तो उत्थे गाइस बड़ा कुछ सीगा, बकरियां तो मझां, ठीक है, वो सारे मतलब चराउण गए हुए थे सेवादार। तो हुण मैं घर आ गया, मैं तुहानूं लैके जाना मोटर ते, जिस कारण हुणी उत्थे वेखदे आ की बनाउंदे आ, ठीक है। तो चलो चलते आपां मोटर ते, ठीक है। चलो जी मैं तो रोज़ को चले आ हुण मोटर ते, चलो चलते इहनूं लैके ले जाने, ठीक है, स्कूटर घर ही आ, चल आ उसको चल गए। अए भज्जिया भज्जिया भज्जिया, इधर उपर चढ़ जा, उपर चढ़ जा, इतने रोस्को, इतने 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 चो गाइस, मैं बहाला, ठीक है। उन्हें
चलो गाइस मैं मोटर ते गया तो देखो मतलब मम्मी हुण बनाउंदे पए आ बर्गर पी ओ बर्गर पीज़ के ना पकौड़े बनाउंदे पए आ कादे आलू वाले गोभी वाले ते हुण अपनी की परंपरा हुंदा ही आ ठीक है मैनू दसन की लोड़ नहीं पैनी क्योंकि तुहानू पता ही है नहाउणा ही आ मोटर चलदी पई मजे फुल लैंदे आ चलो ठीक है नहा लैंदे आ चलिए इस करना ये हुण आपां चले आ पाणी च मेरी आवाज सुनदी होऊगा हुण प्लास्टिक दा वो लगा हुआ है ना केस तो इसलिए फोन आया चक्की कौन आ चक्के भाई गुरु ओ बड़ा ठंडा पानी सच्ची कहना ये ना क्योंकि नखरे करदा बड़ा ठंडा पानी चलते घर बहुत ही मजा आया बहुत टाइम का मैं नहाना पिया वा तो हूँ इजाजत नहीं उन्होंने की कहें इजाजत नहीं इजाजत इजाजत ठीक है तो डैडी हुणी उधर बैठे हुए डैडी मैनूं कहिंदे छित्तर जिहा ना होवे ते पता नहीं कादा गुस्सा चढ़िया कादा गुस्सा चढ़िया डैडी अच्छा मैं क्या वा मतलब बड़ा टाइम दा नहाता नहीं मैं क्या बड़ा चेर हो गया नहाता नहीं यार ले आ यार की गल्लां मैं करी जांदा उठियां ही गल्लां कर मैं कहया वा कि मैनूं बड़ा टाइम हो गया नहाउ दे नूं मैनूं पता किन्ना दिन हो गया हां पता ही होणा 2 महीने होए मंगलवार दे नाते डैडी चलो चलो निकलो बाहर आए ओए चमत आए ठीक है ऊपर ऊपर की बॉडी आए बस मेरी बात सुनो बिग बॉस इसको अभी कंफेशन रूम में बुलाए और उसको वहां से घर भगा दो प्लीज मैं नहीं रह सकता इस घर में गाल सुनी ਕਹਿੰਦਾ ਮੇਰਾ ਕੱਚਾ ਮੈਂ ਦਿਖਾਓ ਉੱਥੇ ਤਾਂ ਕੈਮਰੇ ਇੰਨੇ ਤਾਂ ਕੱਚਾ ਤਾਂ ਦਿਖਾਓ ਇਹ ਜੋ ਕੈਮਰਾ ਮੇਰਾ ਹੈ ਕਿਉਂਕਿ ਐਡੀਟਿੰਗ ਮੈਂ ਕਰੂੰਗਾ ਹਾਂਜੀ ਗਾਇਸ ਗੁੱਡ ਮਾਰਨਿੰਗ ਸਵੇਰ ਦਾ ਟਾਈਮ ਹੈ ਤੇ 10 ਵਜ ਗਿਆ ਪਾਰਸਲ ਆਇਆ ਡੈਡੀ ਦਾ ਤੇ ਕਹਿੰਦੇ ਜਲਦੀ ਆ ਕੇ ਲੈ ਜਾਓ ਤੇ ਲੈ ਕੇ ਆਈਏ ਪਾਰਸਲ ਚਲੋ ਤਿਆਰ ਮੈਂ ਪਤਾ ਕੀ ਮੰਗਾਇਆ ਤੁਹਾਨੂੰ ਮੈਂ ਆ ਕੇ ਵਿਖਾਉਣਾ ਬੜੀ ਵਧੀਆ ਚੀਜ਼ ਮੰਗਾਈ ਡੈਡੀ ਖੁਸ਼ ਹੋ ਜਾਣਗੇ ਚਲੋ ਲੈ ਕੇ ਆਈਏ ਸ਼ਕਲ ਆਉਂਦੀ ਹੈ ਲਾਪਰੀ ਲੈ ਕੇ ਆਇਆ ਹੁਣੇ ਪਾਰਸਲ ਫਲਿੱਪਕਾਰਟ ਤੋਂ ਯਾਰ ਪਿੱਛੋਂ ਕਰ ਸਹੀ ਬੈਲਟ ਲਿਆਂਦੀ ਆ ਕਿ ਜਿਹੜਾ ਮੋਢਾ ਨਾ ਅਸੀਂ ਰਸ ਬੜੇ ਚਿਰ ਦੀ ਮਗਾਈ ਇਹਨਾਂ ਆਰਡਰ ਹੀ ਗਾਂ ਗਾਂ ਕਰਤੇ ਹਾਂ ਬੜਾ ਟਾਈਮ ਲੱਗ ਗਿਆ ਤੇ ਕਹਿੰਦੇ ਆਉਣੀ ਕਦੋਂ ਜਦੋਂ ਸਹੀ ਹੋ ਗਏ ਉਦੋਂ ਮੋਢੇ ਤੇ ਬੰਨਣੀ ਮੋਢਾ ਮਤਲਬ ਕਰੈਕ ਆ ਨਾ ਵੀ ਕੰਮ ਆ ਜਾਵੇ ਉਦਾਂ ਹੀ ਪੱਟੀ ਜੀ ਬੰਨੀ ਹੋਈ ਸੀ ਚਿੜੀ ਨਾ ਮਿੱਧ ਦੀ ਹੋਏ ਸੱਚ ਉਹ ਸੱਚ ਪਰੇ ਹੋ ਜਾ ਪਹਿਲੇ ਹਾਂ ਚਿੜੀ ਅਸੀਂ ਕੱਢ ਕੇ ਲੈ ਨਾਲੇ ਚੋਂ ਤੇ ਵਿਚਾਰੇ ਡੁੱਬੀ ਹੋਈ ਸੀ ਤੇ ਹੁਣ ਇਹਨੂੰ ਤਪਸੋ ਇਹ ਆਪਾਂ ਨੂੰ ਕਿਉਂ ਐਵੇਂ ਦੇ ਪੰਛੀ ਲੱਭਦੇ ਆ ਪਤਾ ਨਹੀਂ ਕਹਿੰਦੇ ਦੂਰੋਂ ਹੀ ਇਹ ਸੋਚਦੇ ਹੋਏ ਕੋਈ ਮਦਦ ਕਰਨ ਵਾਲਾ ਆ ਜੇ ਕੋਈ ਆ ਜੇ ਮੈਂ ਡੁੱਬ ਚੱਲੀ ਹਾਂ ਗਾਇਸ ਆ ਕਿੰਨੇ ਹੁਣ ਵੇਖੋ ਪੂਰੀ ਸਪੋਰਟ ਆ ਨਾ ਡੈਡੀ ਹੁਣ ਮੰਮੀ ਆਵੇ ਹੁਣ ਪੂਰੀ ਜਿਨ੍ਹਾਂ ਨੇ ਬਾਹਰ ਜਾਣਾ ਉਹਨਾਂ ਨੇ ਦੋ ਤਰੀਕੇ ਦੀ ਵੈਕਸੀਨ ਲੱਗਣੀ ਆ ਮੈਨੂੰ ਇਹ ਨਹੀਂ ਪਤਾ ਕਿ ਦੋ ਤਰੀਕੇ ਦੀ ਵੈਕਸੀਨ ਆ ਉਹ ਕਹਿੰਦੇ ਇੱਕ ਡੋਜ਼ ਘੱਟ ਵਾਲੀ ਲੱਗਦੀ ਹੈ ਜਿਨ੍ਹਾਂ ਫੋਰਨ ਜਾਣਾ ਉਹਨਾਂ ਦੇ ਵੱਧ ਕੱਲ੍ਹ ਆਉਣੀ ਆ ਡੋਜ਼ ਮੈਨੂੰ ਪਤਾ ਨਹੀਂ ਲੱਗਾ ਮੈਂ ਕਿ ਠੀਕ ਆ ਅਤੇ ਮੈਂ ਸਾਰੀ ਫੈਮਿਲੀ ਦਾ ਕਹਿ ਆਪਣੇ ਪਿੰਡ ਨਹੀਂ ਆ ਭਾਬੀ ਆਪਾਂ ਉਹਨੂੰ ਸਭ ਕੁਝ ਦੇ ਦੇਣਾ ਉਹਨੇ ਆਨਲਾਈਨ ਚੜ੍ਹਾ ਦੇਣਾ ਸਾਡੇ ਪਿੰਡ ਹੀ ਆ ਔਰ ਮੈਨੂੰ ਪਤਾ ਹੀ ਨਹੀਂ ਹੈਗਾ ਠੀਕ ਆ ਹੁਣ ਮੈਂ ਆਧਾਰ ਕਾਰਡ ਆਪਦਾ ਪਾਸਪੋਰਟ ਦੇ ਕੇ ਆਨਲਾਈਨ ਕਰ ਦੂੰਗੀ ਅਤੇ ਆਪਾਂ ਫਿਰ ਕੱਲ੍ਹ ਪੱਕੀ ਆ ਲਾ ਕੇ ਜਾਵੇ ਵਾਹਿਗੁਰੂ ਠੀਕ ਹੈ ਚਲੋ ਜੀ ਮੰਮੀ ਪਕਾਉਂਦੇ ਪਏ ਪ੍ਰਸ਼ਾਦੇ ਐਂ ਚੁੱਲ੍ਹੇ 'ਤੇ ਗਾਇਸ ਆ ਦੇਖੋ ਪੁਰਾਣਾ ਸਟਾਈਲ ਮੈਨੂੰ ਬੜਾ ਵਧੀਆ ਲੱਗਦਾ ਅਤੇ ਮੰਮੀ ਗੈਸ 'ਤੇ ਕਿਉਂ ਨਹੀਂ ਲਾਉਂਦੇ ਪਏ ਰੋਟੀ ਗੈਸ 'ਤੇ ਮੰਮੀ ਕਹਿੰਦੇ ਟਾਈਮ ਬਹੁਤ ਲੱਗਦਾ ਚੁੱਲ੍ਹੇ 'ਤੇ ਪਤਾ ਕਿੰਨੀਆਂ ਰੋਟੀਆਂ ਪੈ ਜਾਂਦੀਆਂ 1-2-3 ਰੋਟੀਆਂ ਤੋਂ 4 ਰੋਟੀਆਂ ਪੈ ਜਾਂਦੀਆਂ ਹੈ ਨਾ ਮੰਮੀ ਇੰਨੀਆਂ ਰੋਟੀਆਂ 4 ਰੋਟੀਆਂ ਐਂ ਲੈਥੇ ਆਉਂਦੀਆਂ 4 ਰੋਟੀਆਂ ਹਾਂਜੀ ਹੁਣ ਮੌਸਮ ਬਹੁਤ ਹੀ ਵਧੀਆ ਠੰਡਾ ਮੌਸਮ ਆ ਸਪਰੇ ਹੁੰਦੀ ਪਈ ਆ ਉੱਧਰ ਆਪਣੇ ਅਤੇ ਇੱਧਰ ਪਾਣੀ ਲੀਕ ਸੀ ਜਿਸ ਕਾਰਨ ਪਾਣੀ ਬੰਦਾ ਪਿਆ ਮੋਟਰ 'ਤੇ ਜਿਸ ਕਾਰਨ ਕਹਿੰਦਾ ਠੰਡਾ ਮੌਸਮ ਆ ਪਰ ਕੁਛ ਨਹੀਂ ਕਹਿੰਦੇ ਆ ਜਦੋਂ ਮੌਸਮ ਗੰਦਾ ਵੀ ਹੋਵੇ ਨਾ ਫਿਰ ਵੀ ਕਹਿ ਜਾਓ ਵਧੀਆ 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 ਕਰ ਦਿੰਦੀ ਆ ਕੁਦਰਤ ਜਿਹੜੀ ਆ ਉਹ ਫਿਰ ਆਪਣੀ ਸੁਣਦੀ ਆ ਠੀਕ ਹੈ ਇਸ ਲਈ ਮੈਂ ਕਹਿੰਦਾ ਵਧੀਆ ਵਾ ਮੇਰੇ ਲਈ ਬਹੁਤ ਵਧੀਆ ਕਬਲਾ ਬਣ ਗਿਆ ਮੈਂ ਚੱਪੇ ਮਾਰਦਾ ਚਲੋ ਗਾਇਸ ਆ ਬੇਅਰ ਗ੍ਰਿਲਸ ਬਣਨ ਲੱਗਾ ਵਾ ਜਿਹੜਾ ਕੀੜਾ ਵਾ ਉਹ ਖਾਣ ਲੱਗਾ ਬੇਅਰ ਗ੍ਰਿਲਸ ਵਰਗਾ ਹੀ ਕੀੜਾ
ਫੜ ਲਿਆ ਹੱਥ ਚਾਹੇ ਹੈ ਗੰਦੇ ਨੂੰ। ਗਾਇਜ਼ ਤੁਹਾਨੂੰ ਮੈਂ ਦੱਸ ਦਿੰਦਾ ਕਿ ਜਦੋਂ ਮੈਂ ਇੰਡੀਅਨ ਆਰਮੀ ਵਿੱਚ ਸੀ ਨਾ, 6 ਮਹੀਨੇ ਦਾ ਮੈਂ ਕੈਂਪ ਜੁਆਇਨ ਕੀਤਾ ਸੀ, ਉੱਥੇ ਮਤਲਬ ਅਸੀਂ ਸੱਪ ਵੀ ਖਾਂਦੇ ਰਹੇ ਹਾਂ, ਠੀਕ ਹੈ। ਇਹ ਤਾਂ ਕੀੜਾ ਵਾ, ਇਹਦੇ 'ਚ ਕੀ ਹੁੰਦਾ ਮੈਂ ਤੁਹਾਨੂੰ ਦੱਸ ਦਿੰਦਾ, ਇਹਦੇ 'ਚ ਨਾ ਪੌਸ਼ਟਿਕ ਤੱਤ ਹੁੰਦੇ ਆ, ਇਹ ਮੈਂ ਤੁਹਾਨੂੰ ਨਾ ਦੱਸ ਦਿੰਦਾ, ਇਹਦੇ ਪ੍ਰੋਟੀਨ ਦੀ ਵੀ ਭਰਪੂਰ। ਖਾ ਫਿਰ ਮਿੰਟ ਮਾਰ ਅਜੇ ਪ੍ਰੋਟੀਨ ਵਾ, ਠੀਕ ਆ, ਖਾ ਮਿੰਟ ਮਾਰ ਨਾ। ਹੁਣ ਆਪਾਂ ਇਹਨੂੰ ਖਾਣ ਲੱਗੇ ਹਾਂ, ਖਾ, ਇੰਨੀ ਗਰਮੀ ਖਾ ਲਾ, ਠੀਕ ਆ, ਪ੍ਰੋਟੀਨ ਤਾਂ ਪੂਰਾ ਹੋਵੇ, ਖਾ ਲਾ ਖਾ ਲਾ, ਇੱਕ ਮਿੰਟ ਖਾ ਲਾ, ਮਿੰਟ ਮਾਰ। ਖਾਧਾ ਨਹੀਂ ਹੁਣ ਮੈਂ, ਥੋੜ੍ਹੀ ਇਹ ਨਹੀਂ ਮੈਂ ਖਾਧਾ, ਬੜਾ ਬਣਿਆ ਫਿਰਦਾ ਸੀ, ਮਜ਼ਾਕ ਕੀਤਾ, ਕੋਈ ਨਹੀਂ ਏਦਾਂ ਮੈਂ ਕਰ ਖਾਣਾ ਖੁਣਾ ਸਾਫ ਖਾ ਵੀ। ਇਹ ਸਾਡਾ ਬੰਦਾ ਕਹਿੰਦਾ ਗਰਮੀ ਬਹੁਤ ਲੱਗਦੀ ਆ, ਅਸੀਂ ਉਹ ਡੁੰਮ ਜੀ ਬੰਨ ਕੇ ਆਏ ਹਾਂ, ਪਾਣੀ ਹੁਣ ਲੀਕ ਨਹੀਂ ਹੁੰਦਾ, ਅਤੇ ਮੈਂ ਕਿਹਾ ਆਹ ਵੀ ਵਿਚਾਰੇ ਹੈਗੇ ਹੀ ਆ, ਕਿੰਨੀ ਧੁੱਪੇ ਲੱਗੇ ਹੋਏ ਮਿਹਨਤ ਕਰਦੇ ਆ, ਹੈ ਇਹ ਅੱਕਿਆ ਹੀ ਪਿਆ ਗਾ ਇਸ ਖੇਤੀਬਾੜੀ ਤੋਂ, ਅੱਕਿਆ ਹੀ ਪਿਆ, ਅੱਕਿਆ ਹੀ। ਕੋਈ ਗੱਲ ਨਹੀਂ, ਕਰਮ ਕਰੇਗਾ ਨਾ ਤੈਨੂੰ ਫਲ ਬਹੁਤ ਜਲਦੀ ਮਿਲੂਗਾ, ਲੱਗਾ ਰਹਿ ਬਸ, ਮਿਹਨਤ ਕਰੀ ਚੱਲ। ਜਿਸ ਕਾਰਨ ਇੱਦਾਂ ਨਹੀਂ ਕਹੀਦਾ ਹੁੰਦਾ ਕਿ ਸਾਰੀ ਉਮਰ ਹੀ ਨਹੀਂ ਮਿਹਨਤ ਦਾ ਫਲ ਮਿਲਣਾ, ਕਿਉਂ ਨਹੀਂ ਮਿਲਣਾ ਗਾਇਸ, ਦੇਖੋ ਇੰਨੀ ਉਹਦਾ ਨੈਗਟਿਵਿਟੀ ਨਾ ਇਹਦੇ ਦਿਮਾਗ 'ਚ, ਉਹ ਕਹਿ ਨਹੀਂ ਸਕਦੇ, ਇਹਦੇ ਇਕੱਲੇ ਦੇ ਦਿਮਾਗ 'ਚ ਨਹੀਂ ਆ, ਜਿਹੜੇ ਤੁਸੀਂ ਗਾਇਸ ਦੇਖਦੇ ਵੀ ਹੋਗੇ ਨਾ, ਕਈਆਂ ਕਈਆਂ ਦੇ ਦਿਮਾਗ 'ਚ ਨੈਗਟਿਵਿਟੀ ਬਹੁਤ ਹੋਣੀ ਆ ਕਿ ਜ਼ਿੰਦਗੀ 'ਚ ਕੁਛ ਬਣਨਾ ਨਹੀਂ, ਕੁਛ ਬਣਨਾ ਨਹੀਂ, ਇਹ ਜ਼ਿੰਦਗੀ ਜਿਉਣ ਦਾ ਇੱਕ ਸਹੀ ਤਰੀਕਾ ਨਹੀਂ ਆ ਮੇਰੇ ਹਿਸਾਬ ਨਾਲ, ਜ਼ਿੰਦਗੀ ਨੂੰ ਇੱਕ ਖੇਲ ਤਰ੍ਹਾਂ ਜੀਓ ਬਸ। ਇਹ ਕਹਿੰਦੇ ਆ ਕਿ ਮਤਲਬ ਨਾ ਜੋ ਵੀ ਹੁੰਦਾ ਨਾ, ਜਿਹੜੇ ਸਟਰਗਲ ਕਰਦੇ ਆ, ਜਿਹੜਾ ਸਟਰਗਲ ਦੇ ਵਿੱਚ ਹੀ ਮਜ਼ਾ ਲੈਣਾ ਸਿੱਖੋ, ਇਹ ਨਾ ਸੋਚੋ ਕਿ ਜੋ ਮੰਜ਼ਿਲ 'ਤੇ ਪਹੁੰਚ ਗਏ ਉਹਦੇ ਮਜ਼ਾ ਆਊਗਾ, ਨਾ ਇੱਦਾਂ ਕਦੀ ਨਹੀਂ ਹੋਣਾ, ਆਪਦੇ ਦਿਨ ਹੀ ਤੁਸੀਂ ਵੇਸਟ ਕਰਨੇ ਆ, ਠੀਕ ਆ। ਓਕੇ, ਅੱਜ ਦਾ ਗਿਆਨ ਇੰਨਾ ਹੀ ਸੀ।